नमस्कार आदाब सत श्री अकाल हमदर्द टीवी देखने वाले सारे दर्शकों का स्वागत है प्रोग्राम कैनेडा के कानून दे विच मैं हाँ तरनजीत कौर घुम्मन। अज दे इस प्रोग्राम में असीं कोशिश करांगे कैनेडा के कानून के बारे में कुछ समझण दे बारे में ते गलबात करांगे क्योंकि जो असीं इन्हां मुल्कां दे विच आउंदे हां पश्चिमी मुल्कां विच आउंदे हां ये सोचते हैं मन दे विच एक धारणा हुंदी है कि वैसटर्न कंट्रीज़ दे विच करप्शन जिहड़ी आ ओह लगभग ना दे बराबर है। इत्थे जिहड़ा सरकारी तंत्र है उस बहुत वधिया तरीके नाल कामकार करता है ते हर किसी नूं अपनी ड्यूटी जिहड़ी आ ओह बहुत बाखूबी निभाउणी आउंदी है। पर कहंदे ने कि हर तंत्र दे विच कुछ ना कुछ भ्रष्ट लोग हुंदे ने। जे असीं कैनेडा की गल करिए तां कैनेडा भी इस तों अछूता नहीं हैगा। कैनेडा का सरकारी तंत्र किस तरीके नाल काम करदा आ, कैनेडा की RCMP की गल की जाए तो रॉयल माउंटेड कैनेडियन पुलिस जिहड़ी हैगी आ एक किस तरीके नाल काम करदी है, इस दे बारे में अज असीं गलबात करांगे। नाल ही कैनेडा के कानून दे विच कुछ जो छूटां दित्तियां गईयां ने ना उन्हां दा किस तरीके नाल मिसयूज कीता जांदा है उहदे बारे भी असीं गलबात करांगे। सो कैनेडा के कानून बारे जानकारी देण लई साडे नाल जुड़ चुके ने जी बिम लॉ फर्म तो तेजबीर बिम जी। सत श्री अकाल तुहाडा। सत श्री अकाल तन जी, सत श्री अकाल सारे दर्शकों नूं नमस्ते and आदाब and hello and thank you for having me here। की हाल चाल ने? बस वधिया ने, तुसीं सुणाओ? बहुत वधिया। अज तुसीं इहो जिहा टॉपिक लैके आए हो मतलब कि बहुतियां दे वहम निकल जाने। ਅਸੀਂ ਇਹ सोचते हैं कि वैसटर्न कंट्रीज़ ਜਿਹੜੀਆਂ ਨੇ ਇੱਥੇ ਕਰਪਸ਼ਨ ਨਹੀਂ ਹੈਗੀ, ਹਰ ਕੰਮ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਆ। ਸੋ ਕਿਉਂਕਿ ਅਸੀਂ ਜਿੱਥੋਂ ਪਿੱਛੋਂ ਬਿਲੋਂਗ ਕਰਦੇ ਹਾਂ ਕਿ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਛੋਟੇ ਛੋਟੇ ਕੰਮ ਕਰਾਉਣ ਲਈ ਵੀ ਸਾਨੂੰ ਕੁਛ ਨਾ ਕੁਛ ਬਰਾਈਬ ਕਰਨਾ ਪੈਂਦਾ ਆ। कैनेडा की गल करिए जो इत्थे आने तो सोचते हैं कि भी नहीं साढ़े सरकारी काम बहुत ईजीली हो रहा, हर चीज़ के सानू कोई रोक टोक नहीं होंदी हैगी, तो शायद ये जिहड़ा सिस्टम हैगा टोटली करप्शन फ्री हैगा आ। सो अज जिहड़ी आपां टॉपिक के उत्ते गलबात करन लगे हां, कुछ चीज़ां अंदरलियां तुसीं साडे नाल अजिहियां साझियां करन लगे हो जो मेरे लिए भी हैरानीजनक होणगियां ते मैनूं लगदा मेरे दर्शकों लिए भी होणगियां। सो सब तो पहलां ये दसो कि कैनेडा विच करप्शन हैगी है? हाँ जी जरूर हैगी है। वैल जिद्दां तुसीं गल कीती आ कि ਜਿਹੜੇ ਮੁਲਕਾਂ ਤੋਂ ਸਾਡੀ ਕਮਿਊਨਿਟੀ ਆਈ ਹੋਈ ਆ ਉੱਥੇ ਆਪਾਂ ਛੋਟੇ ਮੋਟੇ ਕੰਮ ਲਈ ਵੀ ਸਾਨੂੰ ਬ੍ਰਾਈਬ ਦੇਣੀ ਪੈਂਦੀ ਹੈ, ਰਿਸ਼ਵਤ ਦੇਣੀ ਪੈਂਦੀ ਆ। ਨਾ ਉੱਥੇ ਸਾਡੀ ਲਾਸ ਆਈ ਵੁੱਡ ਸੇ ਘੱਟ ਆ। ਐਕਚੁਅਲੀ ਇਸ ਮੁਲਕ 'ਚ ਜਦੋਂ ਕਰਪਸ਼ਨ ਹੁੰਦੀ ਹੈ ਸਾਡੀ ਲਾਸ ਬਹੁਤ ਵੱਧ ਆ ਉਸ ਨਾਲੋਂ, ਕਿਉਂਕਿ ਇੱਥੇ ਜਦੋਂ ਘਪਲੇ ਹੁੰਦੇ ਆ ਦੇਰ ਇਨ ਦ ਮਿਲੀਅਨਸ ਐਂਡ ਬਿਲੀਅਨਸ ਐਂਡ ਸਾਡਾ ਇੱਥੇ ਟੈਕਸ ਪੂਲ ਜਿਹੜਾ ਹੈਗਾ ਆ, ਇਨਕਮ ਟੈਕਸ ਦੀ ਜਿਹੜੀ ਕਲੈਕਸ਼ਨ ਆ ਉਹ ਉਹ ਸਾਡੇ ਪਿਛਲੇ ਦੇ ਦੇਸ਼ਾਂ ਤੋਂ ਜ਼ਿਆਦਾ ਆ। ਰਾਈਟ, ਇੱਥੇ ਆਪਾਂ ਇਨਕਮ ਟੈਕਸ ਦਿੰਦੇ ਆ, ਸਾਡੇ ਕੋਰਪੋਰੇਟ ਟੈਕਸਿਸ ਬਹੁਤ ਹਾਈ ਆ। ਸੋ ਜਿਹੜਾ ਟੈਕਸ ਪੂਲ ਹੈ, ਜਿੰਨਾ ਪੈਸਾ ਸਰਕਾਰ ਕੋਲ ਹੈਗਾ ਆ ਟੂ ਪਲੇ ਵਿਦ ਟੂ ਯੂਜ਼, ਉਹ ਬਹੁਤ ਜ਼ਿਆਦਾ ਆ। ਐਂਡ ਉਹਦੇ ਕਰਕੇ ਸਾਨੂੰ ਵੀ ਚੁਕੰਨਾ ਜ਼ਿਆਦਾ ਹੀ ਰਹਿਣਾ ਚਾਹੀਦਾ ਆ। ਐਂਡ ਵੀ ਨੀਡ, ਸਾਨੂੰ ਇਹ ਨਹੀਂ ਹੈਗਾ ਕਿ ਹੁਣ ਆਪਾਂ ਕੈਨੇਡਾ 'ਚ ਆ ਗਏ ਹਾਂ ਔਰ ਇਨ ਅ ਵੈਸਟਰਨ ਕੰਟਰੀ ਐਂਡ ਵੀ ਕੈਨ ਆਪਾਂ ਰਿਲੈਕਸ ਕਰ ਸਕਦੇ ਹਾਂ, ਆਪਾਂ ਇਹ ਮੰਨ ਸਕਦੇ ਹਾਂ ਕਿ ਚਲੋ ਸਾਰਾ ਕੁਛ ਠੀਕ ਹੈ। ਇਹ ਗੱਲ ਸਹੀ ਨਹੀਂ ਹੈਗੀ। ਵਿਲ ਹੈਵ ਟੂ ਬੀ ਵੈਰੀ ਅਵੇਅਰ, ਵੈਰੀ ਕੇਅਰਫੁਲ ਐਂਡ ਵੈਰੀ ਵਿਜੀਲੈਂਟ ਕਿ ਸਾਡੀ ਸਰਕਾਰ ਪ੍ਰੋਵਿੰਸ਼ੀਅਲ, ਮਿਊਨਿਸਪਲ, ਫੈਡਰਲ ਉਹ ਸਾਡੇ ਪੈਸਿਆਂ ਦਾ ਕਰ ਕੀ ਰਹੇ ਆ। ਐਂਡ ਆਪਾਂ ਇਸ ਸ਼ੋਅ ਤੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਜਿੱਦਾਂ ਹੁਣ ਸਰਕਾਰ ਦਾ ਟੈਕਸ ਪੂਲ ਕੱਟੂਗਾ ਕਿਉਂਕਿ ਸਾਡੀ ਪੋਪੂਲੇਸ਼ਨ ਏਜਿੰਗ ਆ ਤੇ ਜਿਹੜੀ ਏਜਿੰਗ ਪੋਪੂਲੇਸ਼ਨ ਆ ਉਹਨਾਂ ਦਾ ਵੀ ਖਿਆਲ ਰੱਖਣਾ ਪਊਗਾ ਥਰੂ ਹੈਲਥ ਕੇਅਰ ਐਂਡ ਪੈਨਸ਼ਨਸ। ਸੋ ਉਹਨਾਂ ਦੇ ਰਿਸੋਰਸ ਘੱਟ ਰਹੇ ਆ ਤੇ ਜਿੱਦਾਂ ਜਿੱਦਾਂ ਘੱਟ ਰਹੇ ਆ ਉਹ ਕੀ ਕਰਦੇ, they do many things they're called PPPs। ਇਹਨਾਂ ਨੂੰ ਕਹਿੰਦੇ ਆ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪਸ। ਤੇ ਇਹਦੇ 'ਚ ਸਰਕਾਰ ਕਹਿੰਦੀ ਹੈ ਕਿ ਠੀਕ ਆ ਅਸੀਂ ਜੋ ਇੱਕ ਕੰਮ ਕਰਨਾ, ਇੱਕ ਪ੍ਰੋਜੈਕਟ ਕਰਨੀ ਆ, ਲੈਟਸ ਸੇ ਸਾਡੇ ਤੋਂ ਨਹੀਂ ਹੁੰਦੀ ਜਾਂ ਸਾਡੇ ਕੋਲ ਰਿਸੋਰਸਿਸ ਨਹੀਂ ਆ ਜਾਂ ਸਾਡੇ ਕੋਲ ਐਕਸਪਰਟੀਜ਼ ਨਹੀਂ ਹੈਗੀ ਉਸ ਚੀਜ਼ 'ਚ, ਅਸੀਂ ਇੱਕ ਪ੍ਰਾਈਵੇਟ ਕੰਪਨੀ ਨੂੰ ਹਾਇਰ ਕਰਾਂਗੇ, ਉਹ ਪ੍ਰਾਈਵੇਟ ਕੰਪਨੀ ਉਹ ਕੰਮ ਕਰੂਗੀ। ਨਾਓ ਇਹ ਪ੍ਰਾਈਵੇਟ ਕੰਪਨੀਆਂ ਨੂੰ ਇਹ ਮੌਕਾ ਕਿੱਥੋਂ ਮਿਲਦਾ ਹੈ? ਕਿਉਂਕਿ ਇਹ ਮੌਕਾ ਬਹੁਤ ਹੀ ਕੀਮਤੀ ਹੁੰਦਾ ਹੈ, ਇਟਸ ਵੈਰੀ ਲੂਕਰੇਟਿਵ। ਸੋ ਇਹ ਮੌਕਾ ਉਹਨਾਂ ਨੂੰ ਇੱਕ ਪਬਲਿਕ ਟੈਂਡਰਿੰਗ ਪ੍ਰੋਸੈਸ ਤੋਂ ਆਉਂਦਾ, ਉਹਨਾਂ ਨੂੰ ਕੰਪੀਟ ਕਰਨਾ ਪੈਂਦਾ ਇੱਕ ਦੂਜੇ ਦੇ ਨਾਲ। ਨਾਓ ਜੇ ਇਹੋ ਜਿਹੇ ਕੰਪੀਟੀਸ਼ਨ ਨੂੰ ਆਪਾਂ ਸਾਈਡ 'ਤੇ ਰੱਖ ਦਈਏ ਤੇ ਕਿਸੇ ਕੰਪਨੀ ਨੂੰ ਨਜਾਇਜ਼ ਆਪਾਂ ਫਾਇਦਾ ਦੇ ਦਈਏ, ਉਹ ਕਰਪਸ਼ਨ ਆ। ਐਂਡ ਉਹ ਕਰਪਸ਼ਨ ਬਿਲੀਅਨਸ ਦੇ ਲੈਵਲ 'ਤੇ ਹੁੰਦੀ ਹੈ, ਉਹ ਇਫ ਨਾਟ ਐਟ ਦ ਮਿਲੀਅਨਸ ਦੇ ਲੈਵਲ 'ਤੇ। ਸੋ ਉਹ ਕੌਂਟਰੈਕਟ ਕਿਸ ਨੂੰ ਦੇਣਾ ਤੇ ਉਹਨਾਂ ਨੇ ਸਹੀ ਕੰਮ ਜਾਂ ਨਾ ਕੀਤਾ ਜਾਂ ਉਹ ਵੈਲਿਊ ਕੈਨੇਡੀਅਨਸ ਨੂੰ ਨਹੀਂ ਦਿੱਤੀ ਜੋ ਕੈਨੇਡੀਅਨਸ ਨੇ ਪੇ ਕੀਤੀ, ਦੈਨ ਉਹਦਾ ਬਹੁਤ ਵੱਡਾ ਨੁਕਸਾਨ ਆ ਸਾਨੂੰ। ਇਹਦੇ ਬਹੁਤ ਵੱਡੇ ਐਗਜ਼ਾਮਪਲਸ ਹੈਗੇ ਆ ਸਾਡੇ ਕੋਲ। ਅਰਾਈਵ ਕੈਨ ਜੋ ਕੋਵਿਡ ਦੇ ਵਿੱਚ ਅਸੀਂ ਐਪ ਬਣਾਇਆ ਸੀਗਾ ਟੂ ਮੋਨੀਟਰ ਕੈਨੇਡੀਅਨਸ ਐਂਡ ਦੇਅਰ ਵੈਕਸੀਨੇਸ਼ਨ ਸਟੇਟਸ, ਉਹ ਸਾਨੂੰ ਬਹੁਤ ਮਹਿੰਗਾ ਪਿਆ ਹੈ। ਰਾਈਟ, ਵੀ ਪੇਡ 50 ਬਿਲੀਅਨ ਅਪਰੋਕਸੀਮੇਟਲੀ ਉਸ ਐਪ ਲਈ। ਤੇ ਹੁਣ ਬਾਅਦ 'ਚ ਜਦੋਂ ਆਪਾਂ ਪ੍ਰੋਬ ਕੀਤੇ ਉੱਤੇ ਕਾਰਵਾਈ ਕੀਤੀ ਤੇ ਪਤਾ ਲੱਗਿਆ ਕਿ ਆਪਾਂ ਐਕਚੁਅਲੀ ਕਿਸੇ ਟੈਕ ਕੰਪਨੀ ਨੂੰ ਹਾਇਰ ਹੀ ਨਹੀਂ ਕੀਤਾ ਸੀਗਾ। ਆਪਾਂ ਹਾਇਰ ਕੀਤਾ ਸੀਗਾ 2 ਬੰਦਿਆਂ ਨੂੰ ਜਿਨ੍ਹਾਂ ਨੇ ਹੋਰ ਟੈਕ ਜਿਹੜੇ ਇੰਜੀਨੀਅਰ ਸੀਗੇ ਉਹਨਾਂ ਨੂੰ ਰਿਕਰੂਟ ਕੀਤਾ ਸੀਗਾ। ਐਂਡ ਦੈਟਸ ਵਾਈ ਦ ਕਾਸਟ ਵਾਸ ਸੋ ਹਾਈ। ਨਾਓ ਇਹ 'ਚ
ਸਰਕਾਰ ਦੇ ਕਈ ਲੈਵਲ ਤੇ ਫੇਲੀਅਰ ਹੈਗੇ ਇੱਕ ਤਾਂ ਉਹਨਾਂ ਨੇ ਕਦੇ ਇਸ ਚੀਜ਼ ਨੂੰ ਵੈਟ ਨਹੀਂ ਕੀਤਾ ਬਾਅਦ ਚ ਜਦੋਂ ਇਹ ਚੀਜ਼ ਹੋ ਗਈ ਤੇ ਉਸ ਕਾਰਵਾਈ ਦਾ ਹਾਲੇ ਵੀ we haven't come to any sort of conclusion ਜਦ ਕਿ ਉਹ ਜਿਹੜੀ ਕੰਪਨੀਜ਼ ਆ ਉਹ ਇੱਕ ਹੋਰ ਕਾਰਵਾਈ ਚ ਹੁਣ ਸਾਹਮਣੇ ਆਈਆਂ ਕਿਉਂਕਿ CBSA ਜਿਹੜੀ ਸਾਡੀ ਕੈਨੇਡਾ ਬੋਰਡਰ ਸਰਵਿਸਿਜ਼ ਏਜੰਸੀ ਆ ਉਹਨਾਂ ਤੇ ਵੀ ਹੁਣ ਇੱਕ RCMP ਇਨਵੈਸਟੀਗੇਸ਼ਨ ਖੁੱਲਿਆ to investigate ਇੱਕ ਐਪ ਜਿਹੜਾ ਉਹ ਯੂਜ਼ ਕਰ ਰਹੇ ਸੀਗੇ and then the same companies were involved right so ਉਹ ਐਪ ਬਣਾਉਣ ਨੂੰ ਅਗੇਨ ਕੋਈ ਟੈਂਡਰਿੰਗ ਪ੍ਰੋਸੈਸ ਨਹੀਂ ਹੋਈ and many things ਜਿਹੜੇ ਕਪਲੇ ਆ ਬੇਸਿਕਲੀ ਜਿਹਦੇ ਵਿੱਚ ਉਹ ਬਾਹਰ ਆਏ ਨੇ ਥਰੂ ਮੈਨੀ ਰਿਪੋਰਟਸ ਨਾਓ ਕਿ ਦੀ ਐਪ ਜਿਹੜੇ ਲੋਕਾਂ ਨੇ ਐਕਚੁਅਲੀ ਬਣਾਇਆ ਉਹਨਾਂ ਨੂੰ ਇੱਕ ਥਰਡ ਪਾਰਟੀ ਨੇ ਕੰਟੈਕਟ ਕੀਤਾ ਸੀਗਾ ਜਿਹੜੀ CBSA ਦੇ ਨਾਲ ਸੀਗੀ ਐਂਡ ਦੈਟਸ among the companies ਜਿਹੜੇ ਅਰਾਈਵ ਕਰਨ ਲਈ ਵੀ ਰਿਸਪੌਂਸਿਬਲ ਆ ਸੋ ਇਹ ਬਹੁਤ ਵੱਡੇ ਪ੍ਰੋਬ ਹੋ ਰਹੇ ਆ ਬਹੁਤ ਵੱਡੇ ਇਨਵੈਸਟੀਗੇਸ਼ਨਸ ਆ ਬਟ will they come to any conclusion ਇਹ ਦੇਖਣਾ ਬਾਕੀ ਆ ਜਿਵੇਂ ਤੁਸੀਂ ਗੱਲ ਕੀਤੀ ਆ ਇੱਥੇ ਮਤਲਬ ਕਿ ਗਰਾਊਂਡ ਲੈਵਲ ਦੇ ਉੱਤੇ ਉਹ ਚੀਜ਼ਾਂ ਨਹੀਂ ਹੈਗੀਆਂ ਜੇ ਹੁੰਦੀਆਂ ਨੇ ਤਾਂ ਉਹ ਅੱਗੇ ਦੀ ਅੱਗੇ ਇਸ ਵੱਡੇ ਲੈਵਲ ਤੇ ਹੁੰਦੀਆਂ ਨੇ ਕਿ ਜਿਹਦਾ ਪਹਿਲਾਂ ਤਾਂ ਛੇਤੀ ਪਤਾ ਨਹੀਂ ਲੱਗਦਾ ਤੇ ਜਦੋਂ ਪਤਾ ਲੱਗਦਾ ਤਾਂ ਪਤਾ ਲੱਗਦਾ ਕਿ ਨਾਟ ਮਿਲੀਅਨ ਬਟ ਬਿਲੀਅਨਸ ਆਫ ਡਾਲਰ ਦੇ ਫਰਾਡਸ ਹੋ ਰਿਹਾ ਸੋ ਜਦੋਂ ਆਪਾਂ ਅਰਾਈਵ ਸਕੈਮ ਦੀ ਗੱਲ ਕਰਦੇ ਹਾਂ ਹੁਣ ਇਹ ਗ੍ਰੀਨ ਬੈਲਟ ਮਾਮਲੇ ਨੂੰ ਲੈ ਕੇ ਜਿਹੜੇ ਮਿਸਟਰ ਫੋਰਡ ਦੇ ਉੱਤੇ ਕਾਰਵਾਈ ਹੋ ਰਹੀ ਆ RCMP ਵੀ ਤੁਸੀਂ ਕਿਹਾ ਕਿ ਅੱਗੇ ਹਾਇਰ ਕਰਦੀ ਆ ਕੰਪਨੀਆਂ ਨੂੰ ਜਾਂ ਅੱਗੇ CBSA ਹਾਇਰ ਕਰਦੀ ਆ ਸੋ ਇਹ ਹਾਇਰਿੰਗ ਕਿਸ ਤਰੀਕੇ ਨਾਲ ਹੁੰਦੀ ਆ ਕਿ ਇਹ ਵੀ ਕੋਈ ਕੰਪਨੀ ਜਿਹੜੀ ਆ ਵਿੱਚ ਕੋਈ ਉਹ ਪ੍ਰੋਸੈਸ ਦੇ ਲਈ ਹਾਇਰਿੰਗ ਲਈ ਹਾਇਰ ਕੀਤੀ ਜਾਂਦੀ ਹੈ ਕਿ ਅਸੀਂ ਕੰਮ ਕਰਨਾ ਚਾਹੁੰਦੇ ਆ ਤੇ ਐਵੇਂ ਕੰਮ ਦੇ ਲਈ ਸਾਨੂੰ ਅੱਗੇ ਚਾਹੀਦੀ ਹੈ ਕੰਪਨੀਆਂ So CBSA ਨੇ ਇਹ ਜੇ ਆਪਾਂ ਐਗਜ਼ਾਮਪਲ ਲਈਏ CBSA ਨੇ ਇੱਕ ਐਪ ਬਣਾਉਣਾ ਸੀਗਾ it was a little chat box ਜਿਹਦੇ ਥਰੂ ਲੋਕੀ ਆਪਣੀ ਕੰਪਲੇਂਟ ਕਰ ਸਕਦੇ ਆ or they can ਆਪਣੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਲਿਖ ਸਕਦੇ ਆ ਤੇ ਉਹ ਚੈਟ ਬਾਕਸ ਉਹਨਾਂ ਨੂੰ ਲਿਖ ਕੇ ਦੱਸਦਾ ਆ ਕਿ ਉਹ ਕਿਹੜੇ ਕਾਨੂੰਨ ਰੈਲੇਵੈਂਟ ਆ ਕਿਹੜੇ ਕਾਨੂੰਨ ਤੋੜੇ ਗਏ ਆ ਜੇ ਤੁਸੀਂ ਹਰਾਸਮੈਂਟ ਦੇ ਵਿਕਟਮ ਹੋ ਤੇ ਤੁਸੀਂ ਕੀ ਕਰ ਸਕਦੇ ਹੋ ਸੋ ਜਿਹੜੀ ਕੰਪਨੀ ਨੇ ਬਣਾਇਆ ਸੀਗਾ they didn't really get ਉਹਨਾਂ ਨੇ ਹੀ ਕੰਪਲੇਂਟ ਐਕਚੁਅਲੀ ਅੱਗੇ ਕੀਤੀ ਆ ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗਿਆ ਕਿ they weren't really dealing with the government ਉਹਨਾਂ ਦੇ ਵਿੱਚ ਇੱਕ ਥਰਡ ਪਾਰਟੀ ਆ ਗਈ ਸੀਗੀ ਜਿਹੜੀ ਉਹਨਾਂ ਦੇ ਬਿਹਾਫ ਨਾਲ ਗਵਰਨਮੈਂਟ ਨਾਲ ਡੀਲ ਕਰ ਰਹੀ ਸੀਗੀ ਤੇ ਉਹਨਾਂ ਨੂੰ ਇਹ ਗੱਲ ਬਹੁਤ ਸਸਪੀਸ਼ੀਅਸ ਲੱਗੀ and they've reported it so ਉਹਦੇ ਸਿਰ ਤੇ ਇਨਵੈਸਟੀਗੇਸ਼ਨ ਸ਼ੁਰੂ ਹੋਈ and now it's really those PPPs ਜਿਹੜੇ public private partnerships ਆ ਜਿਹਦੇ ਵਿੱਚ ਇੰਨਾ ਵੱਡਾ ਟ੍ਰਾਂਸਫਰ ਫੰਡਸ ਹੁੰਦਾ we know it's important ਕਿਉਂਕਿ ਹੁਣ ਦੇਖੋ CBSA ਆ ਉਹ ਟੈਕ ਕੰਪਨੀ ਨਹੀਂ ਆ ਸਾਡੇ ਬੋਰਡਰ ਸਰਵਿਸਿਜ਼ ਏਜੰਸੀ ਆ ਉਹਨਾਂ ਦਾ ਕੰਮ ਐਪ ਬਣਾਉਣਾ ਨਹੀਂ ਆ ਰਾਈਟ ਉਹਨਾਂ ਨੂੰ ਜੇ ਐਪ ਦੀ ਲੋੜ ਆ ਉਹਨਾਂ ਨੂੰ ਕਰਨਾ ਹੀ ਪਊਗਾ ਇਹਦਾ ਦਾ ਕੰਮ ਬਟ ਇਟ ਇਜ਼ ਆਵਰ ਜੌਬ ਐਜ਼ ਸਿਟੀਜ਼ਨਸ ਨਾਗਰਿਕਾਂ ਦੀ ਜੌਬ ਆ ਕਿ ਅਸੀਂ ਆਪਣੇ ਪੋਲੀਟੀਕਲ ਜਿਹੜੇ ਆਗੂ ਆ ਉਹਨਾਂ ਨੂੰ ਅਕਾਊਂਟੇਬਲ ਰੱਖੀਏ ਉਹਨਾਂ ਨੂੰ ਪੁੱਛੀਏ ਕਿ ਦੇਖੋ ਤੁਸੀਂ ਅੱਜ ਫੈਸਲਾ ਚੁੱਕ ਰਹੇ ਹੋ ਤੇ ਕਿੱਦਾਂ ਚੁੱਕ ਰਹੇ ਹੋ ਤੇ ਜੇ ਅਸੀਂ ਬਾਅਦ 'ਚ ਵੀ ਦੇਖਿਆ ਆ if we're looking at it after the fact then ਹੁਣ ਵੀ ਆਪਾਂ we should be holding our political representatives accountable ਕਿ ਆਹ ਕੰਮ ਹੋਇਆ ਆ and ਤੁਸੀਂ ਆਹ ਕੀਮਤ ਦਿੱਤੀ ਤੇ ਕੈਨੇਡੀਅਨਸ ਨੂੰ ਇਹ ਬਹੁਤ ਮਹਿੰਗੀ ਪਈ ਤੇ ਤੁਹਾਡਾ ਕੀ ਜਵਾਬ ਆ ਜੀ ਮਤਲਬ ਇੰਡੀਆ ਦੀ ਗੱਲ ਕਰੀਏ ਤਾਂ RTI ਐਕਟਿਵਿਸਟ ਹੁੰਦੇ ਆ ਜਿਹੜੀ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਅਕੋਰਡਿੰਗ ਇਨਫੋਰਮੇਸ਼ਨਸ ਲੈਂਦੇ ਸੀ ਕੈਨੇਡਾ ਦੇ ਵਿੱਚ ਕੀ ਕੋਈ ਇਸ ਤਰੀਕੇ ਨਾਲ ਜੇ ਕੋਈ ਨਾਗਰਿਕ ਇਨਫੋਰਮੇਸ਼ਨ ਲੈਣਾ ਚਾਹੁੰਦਾ ਕਿ ਉਹਨਾਂ ਦੇ ਟੈਕਸ ਪੇਅਰਸ ਨੇ ਉਹ ਤੇ ਉਹਨਾਂ ਦੇ ਜਿਹੜੇ ਕੀਮਤੀ ਟੈਕਸ ਹੈਗੇ ਉਹ ਕਿਸ ਤਰੀਕੇ ਨਾਲ ਯੂਜ਼ ਕੀਤੇ ਜਾਂਦੇ ਆ ਜਾਂ ਕਿਹੜੇ ਪ੍ਰੋਜੈਕਟ ਦੇ ਉੱਤੇ ਕਿੰਨੀ ਫੰਡਿੰਗ ਦਿੱਤੀ ਜਾ ਰਹੀ ਆ ਕਿ ਇਸ ਦੇ ਬਾਰੇ ਵਿੱਚ ਇਹਨਾਂ ਕੋਲ ਰਾਈਟ ਹੈਗਾ ਕੈਨੇਡੀਅਨਸ ਦੇ ਕੋਲ ਕਿ ਇਨਫੋਰਮੇਸ਼ਨ ਲਈ ਜਾ ਸਕੇ ਸਰਕਾਰ ਤੋਂ ਹਾਂਜੀ ਬਿਲਕੁਲ ਸੋ ਦੇਅਰਸ ਅ ਰਾਈਟ ਟੂ ਇਨਫੋਰਮੇਸ਼ਨ ਐਕਟ ਐਂਡ ਤਾਂ ਤੁਸੀਂ ਇੱਕ ਰਾਈਟ ਟੂ ਇਨਫੋਰਮੇਸ਼ਨ ਰਿਕੁਐਸਟ ਕਰ ਸਕਦੇ ਹੋ ਇੱਕ ਫੈਡਰਲ ਲੈਵਲ ਤੇ ਵੀ ਪ੍ਰੋਵਿੰਸ਼ੀਅਲ ਲੈਵਲ ਤੇ ਵੀ ਮਿਊਨਿਸਪਲ ਲੈਵਲ ਤੇ ਵੀ ਹਰ ਸਰਕਾਰ ਕੋਲ they have a mechanism ਜਿਹਦੇ ਥਰੂ ਤੁਸੀਂ ਉਹ ਜੋ ਜਾਣਕਾਰੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਉਹ ਤੁਸੀਂ ਲੈ ਸਕਦੇ ਹੋ ਸੋ ਉਹ ਮੈਕੈਨਿਜ਼ਮ ਜ਼ਰੂਰ ਹੈਗਾ ਆ ਬਟ the question is ਕਿ ਸਾਡੇ ਆਮ ਨਾਗਰਿਕ ਇਹ ਚੀਜ਼ ਤੇ ਫੋਕਸ ਨਹੀਂ ਕਰਦੇ ਨਾਓ ਜੇ ਸਾਡੀ ਕਮਿਊਨਿਟੀ ਨੂੰ ਲੈ ਲਓ ਸਾਡੀ ਕਮਿਊਨਿਟੀ ਬਹੁਤ ਹੀ ਇਨਵੋਲਵਡ ਆ ਇਲੈਕਟੋਰਲ ਇਸ਼ੂਜ਼ 'ਚ ਜਦੋਂ ਇਲੈਕਸ਼ਨ ਆਉਂਦੇ ਆ we're really concerned with ਕੌਣ ਪਾਵਰ 'ਚ ਆ ਕੌਣ ਜਿੱਤਦਾ but we lose that concern ਜਦੋਂ governance ਤੇ ਆਉਂਦਾ ਆ ਅਸੀਂ ਫਤਿਹ ਤਾਂ ਕਰਨਾ ਜਾਣਦੇ ਆ but we don't know how to govern afterwards and we don't focus on it and ਇਹ ਸਾਡੀ ਕਮਿਊਨਿਟੀ 'ਚ ਬਹੁਤ ਵੱਡੀ ਘਾਟ ਆ maybe ਇਹ ਚੀਜ਼ ਦਾ ਸੁਲਝਾਅ maybe it's with more education more literacy ਜਿੱਦਾਂ ਲੋਕੀ ਇੱਥੇ ਰਹਿਣਗੇ ਹੋਰ ਐਜੂਕੇਟ ਹੋਣਗੇ maybe ਉਸ ਚੀਜ਼ ਦਾ ਉੱਥੇ solution ਹੈਗਾ but for now ਸਾਡੀ ਕਮਿਊਨਿਟੀ ਨੂੰ really needs to turn around and take a look at themselves ਇਹ ਦੇਖ ਕੇ ਕਿ ਇਹ ਦੇਖਣ ਨੂੰ ਕਿ
what are we arguing about most of the time? ਅਸੀਂ ਕਿਹੜੀ ਚੀਜ਼ਾਂ ਨੂੰ ਲੈ ਕੇ ਅੱਗੇ ਰੱਖਦੇ ਹਾਂ, and many times we see ਕਿ ਉਹ ਚੀਜ਼ਾਂ important ਨਹੀਂ ਹੁੰਦੀਆਂ। ਜੇ ਆਪਾਂ provincial level ਨੂੰ ਲੈ ਲਈਏ, ਜਿਹੜੇ green belt ਦਾ scam ਤੁਸੀਂ mention ਕੀਤਾ ਆ, most of the public seems to be, especially ਜਿਹੜੀ ਸਾਡੀ South Asian ਆ, ਉਹਨਾਂ ਨੂੰ ਇਸ ਚੀਜ਼ ਨਾਲ ਫਰਕ really ਨਹੀਂ ਹੈਗਾ। ਉਹਨਾਂ ਦੇ ਮਨ 'ਚ green belt ਵੱਲ ਜਾਂ ਕੋਈ environmental protection ਵੱਲ they have no concern, majority, so ਇਹ ਸਾਰੀ ਚੀਜ਼ਾਂ we'll have to address ਕਿਉਂਕਿ they come and bite us in the back afterwards। ਸਾਡੀ ਕਮਿਊਨਿਟੀ ਜਿਹੜੀ ਹੈਗੀ ਹੈ ਇਸ ਵਕਤ ਲੂਪ ਹੋਲਸ ਲੱਭਣ 'ਚ ਜ਼ਿਆਦਾ ਬਿਜ਼ੀ ਹੈ ਕਿ ਕਿਹੜੇ ਕਾਨੂੰਨ ਦਾ ਕਿਸ ਤਰੀਕੇ ਦੇ ਨਾਲ ਇਹਦੇ ਵਿੱਚੋਂ ਫਾਇਦਾ ਚੱਕਿਆ ਜਾ ਸਕਦਾ। ਤੁਸੀਂ ਹੁਣੀ ਰੀਸੈਂਟਲੀ ਕਹੀ ਜਿਹੀ ਗੱਲ ਕਰ ਰਹੇ ਸੀ ਕਿ ਸੈਕਸ਼ੂਅਲ ਅਸੌਲਟ ਵਰਗਾ ਜਿਹੜਾ ਇੱਕ ਬਹੁਤ ਹੀ ਸੈਂਸਿਟਿਵ ਮੈਟਰ ਹੈਗਾ, ਕਿਸ ਤਰੀਕੇ ਨਾਲ ਇਸ ਮੈਟਰ ਨੂੰ ਵੀ ਅਸੀਂ ਮਿਸਯੂਜ਼ ਕਰਨ ਤੱਕ ਅੱਗੇ ਜਾਂਦੇ ਹਾਂ। ਹਾਲਾਂਕਿ ਕਈ ਮਾਮਲੇ ਇਹੋ ਜਿਹੇ ਨੇ ਜਿਹੜੇ ਸਹੀ ਵੀ ਸਾਬਿਤ ਹੁੰਦੇ ਆ, ਪਰ ਕੁਝ ਮਾਮਲੇ ਅਜਿਹੇ ਹੁੰਦੇ ਆ ਜੋ ਕਿਸੇ ਦੀ ਛਵੀ ਨੂੰ ਨਾਲ ਖਰਾਬ ਕਰਦੇ ਆ, ਉਹਨਾਂ ਦੀ ਇਮੇਜ ਖਰਾਬ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਪੂਰੀ ਲਾਈਫ ਖਰਾਬ ਕਰ ਦਿੰਦੇ ਆ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ? This is a very sad topic. Unfortunately, again, ਆਪਾਂ ਇਹਦੇ ਬਾਰੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਇਹ ਬਹੁਤ ਹੀ ਇੱਕ ਗਲਤ ਰਸਤਾ ਹੈ ਜਿਹੜੀ ਸਾਡੀ ਕਮਿਊਨਿਟੀ ਅਪਣਾਉਂਦੀ ਹੈ, and I find many cases it's because ਉਹ IRCC ਦੇ ਇਨਵੈਸਟੀਗੇਸ਼ਨ ਤੋਂ ਬਚਣਾ ਚਾਹੁੰਦੇ ਆ। ਜਿਹੜੇ ਲੋਕੀ ਇੱਥੇ ਆ ਕੇ ਆਪਣੇ ਸਪਾਊਸ ਤੋਂ ਛੁਟਕਾਰਾ ਚਾਹੁੰਦੇ ਆ, ਕਿਉਂਕਿ ਲੈਟਸ ਸੇ ਉਹਨਾਂ ਨੇ ਵਿਆਹ ਹੀ ਸਿਰਫ ਇਮੀਗ੍ਰੇਸ਼ਨ ਕਾਰਨ ਨਹੀਂ ਕੀਤਾ ਸੀਗਾ, ਉਹ ਜਦੋਂ ਡਿਵੋਰਸ ਲੈਂਦੇ ਆ ਰਾਈਟ ਅਵੇ, ਉਹਨਾਂ ਨੂੰ ਪਤਾ ਆ ਕਿ IRCC ਨੇ ਉਹਨਾਂ ਤੇ ਇਨਵੈਸਟੀਗੇਸ਼ਨ ਕਰਨੀ ਆ। ਦੇ ਗੋਨਾ ਲੁੱਕ ਐਟ them and say ਤੁਸੀਂ ਵਿਆਹ ਕੀਤਾ, ਇੱਥੇ ਆਏ, ਜਦ ਤੁਹਾਡੀ ਇਮੀਗ੍ਰੇਸ਼ਨ ਹੋ ਗਈ ਤੁਸੀਂ PR ਬਣ ਗਏ, ਤੁਸੀਂ ਉਸੇ ਵੇਲੇ ਡਿਵੋਰਸ ਲੈ ਲਿਆ, ਤੁਸੀਂ ਇਹ ਕਾਹਤੋਂ ਕੀਤਾ। ਐਂਡ to avoid that investigation, ਉਸ ਚੀਜ਼ ਤੋਂ ਬਚਣ ਨੂੰ ਜੇ ਉਹ ਆਪਣੇ ਪਾਰਟਨਰ ਤੇ ਕ੍ਰਿਮੀਨਲ ਚਾਰਜ ਲਾ ਦਿੰਦੇ ਆ, then ਇੱਕ ਪਾਸਿਓਂ ਉਹ innocent ਬਣ ਜਾਂਦੇ in the eyes of the IRCC, right? ਉਹ IRCC ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਡਿਵੋਰਸ ਕਾਹਤੋਂ ਲਿੱਤਾ, ਤੇ ਉਹ ਕਹਿੰਦੇ ਕਿ ਭਾਈ ਸਾਡਾ ਜਿਹੜਾ ਸਪਾਊਸ ਸੀਗਾ ਜਾਂ ਸਪਾਊਸ ਸੀਗੀ ਉਹਨੇ ਸਾਡੇ ਤੇ ਅਸਾਲਟ ਕੀਤਾ, ਸੈਕਸ਼ੂਅਲ ਅਸਾਲਟ ਕੀਤਾ, ਤੇ ਸਾਨੂੰ ਡਿਵੋਰਸ ਲੈਣਾ ਹੀ ਪਿਆ। ਨਾਓ ਸਾਡੀ ਕਮਿਊਨਿਟੀ ਲਈ ਬਹੁਤ ਵੱਡਾ ਡਿਸਕਨੈਕਟ ਆ, ਕਿਉਂਕਿ ਸਾਡੀ ਕਮਿਊਨਿਟੀ 'ਚ ਅਸੀਂ ਵਿਆਹ ਨੂੰ ਇੱਕ ਪਵਿੱਤਰ, ਇੱਕ ਸਪਿਰਿਚੁਅਲ ਚੀਜ਼ ਮੰਨਦੇ ਹਾਂ, ਜਿਹ 'ਚ ਆਦਮੀ ਔਰਤ ਇੱਕ ਦੂਜੇ ਨਾਲ ਜੁੜ ਜਾਂਦੇ ਸਪਿਰਿਚੁਅਲੀ, ਮੈਂਟਲੀ, ਫਿਜ਼ੀਕਲੀ। ਸੋ ਅਸੀਂ ਨਹੀਂ ਮੰਨਦੇ ਮੈਨੀ ਟਾਈਮਸ ਕਿ ਆਦਮੀ ਔਰਤ ਤੇ ਆਪਣੀ ਵਾਈਫ ਤੇ ਜਾਂ ਵਾਈਫ ਆਪਣੇ ਹਸਬੈਂਡ ਤੇ ਸੈਕਸ਼ੂਅਲ ਅਸਾਲਟ ਕਰ ਸਕਦੀ ਹੈ, ਬਟ these are the cases that come forward. I've seen this case in my own office ਜਿੱਥੇ a man, ਸਾਡੀ ਕਮਿਊਨਿਟੀ ਦਾ ਹੀ, ਇੱਥੇ ਜਦ PR ਹੋ ਗਈ, has accused his wife and got her charged for sexual assault, but simply recorded her ਜਦੋਂ she was touching him and said no during the video. So ਉਹ ਚੀਜ਼ਾਂ, and then framed her the next day, gave the video into the police. Now ਪੁਲਿਸ ਦੇ ਨਜ਼ਰੀਏ ਤੋਂ ਦੇਖਿਆ ਜਾਵੇ ਜਾਂ ਕਰਾਊਨ ਦੇ ਨਜ਼ਰੀਏ ਤੋਂ ਦੇਖਿਆ ਜਾਵੇ, then crime ਦੇ ਸਾਰੇ elements ਤਾਂ satisfy ਹੋ ਗਏ। touching ਸੀਗੀ in a sexual nature, and ਉਹ unwanted ਸੀਗੀ, it was non-consensual, ਜੋ ਵੀਡੀਓ 'ਚ ਦੇਖਿਆ ਜਾ ਸਕਦਾ ਆ, right? So and as soon as I saw the file, ਕਿਉਂਕਿ again ਲੋਕ ਬਹੁਤ ਭੋਲੇ ਹੁੰਦੇ ਆ, ਲੋਕੀ ਨਹੀਂ ਮੰਨਦੇ ਕਿ ਉਹਨਾਂ ਨਾਲ ਕਈ ਵਾਰੀ ਇਮੀਗ੍ਰੇਸ਼ਨ ਫਰਾਡ ਹੋ ਸਕਦੀ ਆ, ਕਿਉਂਕਿ ਕਈ ਬੰਦਿਆਂ ਨੂੰ ਜਾਂ ਕਈ ਔਰਤਾਂ ਨੂੰ for many years ਜਾਣਦੇ ਆ, but ਉਹ ਭੁੱਲ ਜਾਂਦੇ ਆ ਕਿ ਉਹਨਾਂ ਦੀ ਮੁਲਾਕਾਤ ਸਿਰਫ ਉਸ ਬੰਦੇ ਨਾਲ, ਉਸ ਔਰਤ ਨਾਲ ਸਿਰਫ ਇਸ ਲਈ ਹੋਈ ਸੀਗੀ ਵਿਆਹ ਦੇ ਪਰਪਸ ਲਈ, ਤੇ ਇੱਕ ਬੰਦਾ ਬਾਹਰ ਸੀਗਾ, ਇੱਕ ਬੰਦਾ ਇੰਡੀਆ ਸੀਗਾ। So that motivation is there. ਉਹ ਜਦੋਂ ਮੋਟੀਵੇਸ਼ਨ ਹੈਗੀ ਆ, ਦੈਨ ਤੁਹਾਨੂੰ ਚੁਕੰਨਾ ਰਹਿਣਾ ਪੈਂਦਾ। ਸੋ ਮਤਲਬ ਪਰਪਸ ਆਫ ਮੈਰਿਜ ਵਾਸ ਓਨਲੀ ਇਮੀਗ੍ਰੇਸ਼ਨ। ਸੋ ਇਮੀਗ੍ਰੇਸ਼ਨ ਮਿਲਣ ਤੋਂ ਬਾਅਦ ਨਾਲ ਹੀ ਜਿਹੜਾ ਆ ਕਿ IRCC ਉਹਨਾਂ ਦੇ ਉੱਤੇ ਕਾਰਵਾਈ ਨਾ ਕਰੇ, ਸੋ ਇਸ ਲਈ ਅਜਿਹੀਆਂ ਜਿਹੜੇ ਆ ਹੱਥਕੰਡੇ ਅਪਣਾਏ ਜਾਂਦੇ ਨੇ, ਪਰ ਇਹਦੇ ਨਾਲ ਦੂਸਰੇ ਪਾਰਟਨਰ ਦੀ ਲਾਈਫ ਤੇ ਉਹਨਾਂ ਦੀ ਪੂਰੀ ਤੁਸੀਂ ਕਰੀਅਰ ਖਰਾਬ ਕਰ ਰਹੇ ਹੋ। ਐਬਸੋਲੂਟਲੀ, ਕਿਉਂਕਿ ਇਸ ਦੇਸ਼ 'ਚ ਸੈਕਸ਼ੂਅਲ ਅਸੌਲਟ ਸਪੈਸ਼ਲੀ, ਉਹਦੀ ਜੇ ਕਨਵਿਕਸ਼ਨ ਹੋ ਜਾਵੇ, ਤੁਹਾਡੇ ਲਈ ਜੌਬ ਇਜ਼ ਵੈਰੀ ਡਿਫਿਕਲਟ। ਇਮੀਗ੍ਰੇਸ਼ਨ ਤਾਂ ਬਹੁਤ ਦੂਰ ਦੀ ਗੱਲ ਆ, ਬਟ ਜੇ ਤੁਸੀਂ ਆਲਰੇਡੀ ਇੱਥੇ PR ਵੀ ਹੋ, ਸਿਟੀਜ਼ਨ ਵੀ ਹੋ, ਤੇ ਚਾਈਲਡ ਕੇਅਰ 'ਚ ਜਾਂ ਟੀਚਿੰਗ 'ਚ ਜਾਂ ਕਿਸੇ ਹੋਰ ਪ੍ਰੋਫੈਸ਼ਨ 'ਚ, ਇਟਸ ਐਬਸੋਲੂਟ ਨੋ। ਸੋ ਇਹ ਬਹੁਤ ਵੱਡਾ ਫੈਸਲਾ ਹੁੰਦਾ ਆ ਟੂ ਮੇਕ ਅ ਕੰਪਲੇਂਟ ਅਗੇਂਸਟ ਸਮਵਨ। Please only do it ਜੇ ਤੁਹਾਡੇ allegations ਸੱਚੇ ਆ। ਜਿਵੇਂ ਤੁਸੀਂ ਗੱਲ ਕੀਤੀ ਸੀ, ਆਪਾਂ ਵਾਪਸ ਥੋੜਾ ਟੌਪਿਕ ਤੇ ਆਈਏ ਕਿ ਕੰਪਨੀਆਂ, ਪ੍ਰਾਈਵੇਟ ਕੰਪਨੀਆਂ ਹਾਇਰ ਕੀਤੀਆਂ ਜਾਂਦੀਆਂ ਨੇ, ਫਿਰ ਇਹ ਕੰਪਨੀਆਂ ਕੀ ਇੰਡੀਪੈਂਡੈਂਟਲੀ ਜਿਹੜਾ ਮੈਟਰ ਆ ਉਹ ਦੇਖਦੀਆਂ ਨੇ, ਹੈਂਡਲ ਕਰਦੀਆਂ ਨੇ ਜਾਂ ਇਨਵੈਸਟੀਗੇਸ਼ਨ ਕਰਦੀਆਂ ਨੇ, ਜਾਂ ਇਹਨਾਂ ਉੱਤੇ ਜਿਹੜਾ ਇਨਫਲੂਐਂਸ ਟੋਟਲੀ ਜਿਹੜਾ ਆ ਨਾਲ ਦੀ ਨਾਲ ਕਿਤੇ ਨਾ ਕਿਤੇ CBSE ਦਾ ਹੁੰਦਾ ਆ? ਸੋ ਜਿਹੜੀ ਕਾਰਵਾਈ ਹੁਣ ਹੋ ਰਹੀ RCMP ਦੀ, they've
seen that internally within the CBSA there are elements or bureaucrats jede shayad involved there. Okay. Right now, more often than not, unfortunately, RCMP the jede investigations when they're into politicians or bureaucrats, most often we see कि ਉਹਦਾ result नहीं निकलता क्योंकि RCMP च भी many times there's no will to prosecute a politician. Politician ਦੇ ਖਿਲਾਫ ਕਾਰਵਾਈ ਕਰਨਾ ਬਹੁਤ ਵੱਡੀ ਗੱਲ ਹੈ, and they would need really strong evidence to go forward with it. And okay, but I don't know, I can't speak for them, but my estimation is ਕਿ ਕਈ ਵਾਰੀ ਉਹਨਾਂ ਨੂੰ ਲੱਗਦਾ ਹੈ ਕਿ it's not worth it. So I see in the history, even here in Ontario's history, we've seen that whenever the RCMP has done investigations into our provincial politicians, one of the natija, more often than not, kuch nahi hunda. Ek gal zarur hai कि ਆਪਾਂ ਜੇ ਸਾਡਾ ਇੰਟਰਨਲ ਕਰਪਸ਼ਨ ਦਾ ਮੈਟਰ ਹੈ provincial level ਤੇ then ਆਪਾਂ ਆਪਣੀ provincial ਸਰਕਾਰ ਨੂੰ ਜਾਂ provincial ਪੁਲਿਸ ਫੋਰਸ ਨੂੰ ਉਸ ਚੀਜ਼ ਨੂੰ ਇਨਵੈਸਟੀਗੇਟ ਕਰਨ ਨਹੀਂ ਦਿੰਦੇ ਕਿਉਂਕਿ ਸਾਨੂੰ ਪਤਾ ਆ ਕਿ ਜਿਹੜੇ provincial politicians ਆ ਉਹਨਾਂ ਦਾ ਉਸ ਪੁਲਿਸ ਫੋਰਸ ਤੇ ਇਨਫਲੂਐਂਸ ਰੋਬ ਹੈਗਾ ਆ so we look to the RCMP ਜਿਹੜੀ federal level ਦੀ ਪੁਲਿਸ ਆ and ਉਹ ਆਪਣੀ ਕਾਰਵਾਈ ਕਰਦੇ ਆ ਤੇ ਜਿਵੇਂ ਫੈਡਰਲ ਲੈਵਲ ਦੇ ਵਿੱਚ ਆਪਾਂ ਦੇਖੀਏ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਫੈਡਰਲ ਮਿਨਿਸਟਰ ਪਾਏ ਜਾਂਦੇ ਆ ਤਾਂ ਉਹਦੇ ਵਿੱਚ ਫਿਰ ਕਾਰਵਾਈ ਲਈ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਾਇਰ ਕੀਤੇ ਜਾਂਦੇ ਨੇ ਸੋ ਮੈਂ ਉਹੀ ਪੁੱਛਣਾ ਚਾਹੁੰਦੀ ਸੀ ਕਿ ਇਹ ਕਾਰਵਾਈ ਨਿਰਪੱਖ ਤਰੀਕੇ ਨਾਲ ਹੁੰਦੀ ਹੈ ਪਰ ਤੁਸੀਂ ਇਹ ਗੱਲ ਆਖੀ ਹੈ ਕਿ ਇਹਨਾਂ ਕਾਰਵਾਈਆਂ ਦਾ ਅਸਲ ਵਿੱਚ ਜਾ ਕੇ ਅੱਗੇ ਕੋਈ ਨਤੀਜਾ ਨਹੀਂ ਨਿਕਲਦਾ ਸੋ ਮਤਲਬ ਇੱਕ ਪਾਸੇ ਤਾਂ ਤੁਸੀਂ ਪਹਿਲਾਂ ਕਾਰਵਾਈ ਲਈ ਹਾਇਰ ਕਰ ਰਹੇ ਹੋ ਸੈਕੰਡਲੀ ਜਿਹੜਾ ਤੁਸੀਂ ਸਕੈਮ ਕੀਤਾ ਆ ਉਹ ਵੱਖਰਾ ਸਕੈਮ ਆ ਇਹ ਤਾਂ ਟੋਟਲੀ ਟੈਕਸ ਪੇਅਰਸ ਦੇ ਉੱਤੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਬਿਲਕੁਲ ਨਾਓ ਜਿਹੜੀ ਇਨੀਸ਼ੀਅਲ ਤੁਸੀਂ third party ਨੂੰ contact ਕਰਨਾ they don't generally do that ਕਾਰਵਾਈ ਲਈ they do that to add to their infrastructure let's say ਉਹਨਾਂ ਨੂੰ ਟੈਕ ਦੀ ਲੋੜ ਆ ਕਿਸੇ ਟੈਕ ਪ੍ਰੋਡਕਟ ਦੀ ਉਹ ਫਿਰ ਉਹਨਾਂ ਨੂੰ ਕੰਟਰੈਕਟ ਕਰਨਗੇ ਟੈਕ ਕੰਪਨੀ ਨੂੰ that builds it for them but again it should be at a good value to Canadians ਇਹ ਨਹੀਂ ਹੋਣਾ ਚਾਹੀਦਾ ਕਿ ਵਿੱਚ ਕਪੜਾ ਆ ਤੇ Canadians ਨੂੰ ਜ਼ਿਆਦਾ ਪੈਸੇ ਦੇਣੇ ਪੈ ਰਹੇ ਆ to pay for your corruption so that is the big concern ਹੁਣੀ ਜਿਵੇਂ ਹਾਲ ਹੀ ਵਿੱਚ ਕੁਝ ਖਬਰਾਂ ਸਾਹਮਣੇ ਆਈਆਂ ਸੀ ਕਿ ਸਾਡੇ ਕੁਝ ਫੈਡਰਲ ਮਿਨਿਸਟਰ ਇਨਫੈਕਟ ਸਾਡੇ ਪ੍ਰਧਾਨ ਮੰਤਰੀ ਸਾਹਿਬ ਟ੍ਰਿਪਸ ਤੇ ਜਾਂਦੇ ਨੇ ਤੇ ਉੱਥੇ ਬਹੁਤ ਜਿਹੜੇ ਆ ਐਕਸਪੈਂਸਿਵ ਉਹਨਾਂ ਦੇ ਟ੍ਰਿਪਸ ਹੁੰਦੇ ਨੇ ਜਦ ਕਿ ਜਦੋਂ ਕਾਰਵਾਈ ਲਈ ਪੈਸੇ ਮੰਗੇ ਪੁੱਛੇ ਜਾਂਦੇ ਆ ਉਹਨਾਂ ਤੋਂ ਵੀ ਕਿੰਨੇ ਪੈਸੇ ਖਰਚ ਹੋਇਆ ਟ੍ਰਿਪ ਦੇ ਉੱਤੇ ਤਾਂ ਪੂਰੀ ਜਿਹੜੀ ਉਹ ਨੌਲੇਜ ਨਹੀਂ ਦਿੱਤੀ ਜਾਂਦੀ ਹੈਗੀ ਤੇ ਬਹੁਤ ਹੀ ਘੱਟ ਇਹ ਕੀਮਤ ਬਣਾ ਕੇ ਕੀਤੀ ਜਾਂਦੀ ਹੈ ਦੱਸੀ ਜਾਂਦੀ ਹੈ ਸੋ ਪਬਲਿਕ ਇਸ ਤਰੀਕੇ ਨੂੰ ਕਿਸ ਤਰੀਕੇ ਨਾਲ ਸਾਵਧਾਨ ਹੋ ਸਕਦੀ ਹੈ ਜਾਂ ਇਹਨਾਂ ਚੀਜ਼ਾਂ ਦੇ ਉੱਤੇ ਕੀ ਆਪਣੇ ਐਮਪੀਸ ਨੂੰ ਜਾਂ ਐਮਪੀਪੀਸ ਨੂੰ ਸਵਾਲ ਕੀਤਾ ਜਾ ਸਕਦਾ ਹੈ ਬਿਲਕੁਲ ਸਵਾਲ ਕੀਤੇ ਜਾ ਸਕਦੇ ਆ ਐਂਡ ਮੋਸਟ ਇੰਪੋਰਟੈਂਟਲੀ ਉਹ ਆਪਣੇ ਵੋਟ ਦੇ ਨਾਲ ਆਪਣੀ ਆਪਣੇ ਇਰਾਦੇ ਆਪਣੇ ਵਿਚਾਰ ਮੋਰੇ ਰੱਖ ਸਕਦੇ ਆ ਦੇਖੋ we've seen with I don't want to get too political but we've seen with this Trudeau government in Liberal government ਕਿ ਕਈ ਵਾਰੀ ਸਵਾਲਾਂ ਤੋਂ ਇਹ they dodge them ਭੱਜਦੇ ਆ or they give a blanket statement ਜੇ ਤੁਸੀਂ ਪਾਰਲੀਮੈਂਟ ਦੀ ਕੋਈ ਵੀ ਸੈਸ਼ਨ ਦੇਖੋ ਜਾਂ ਕਿਸੇ ਵੀ ਇਨਕੁਆਇਰੀ ਦੀ ਸੈਸ਼ਨ ਦੇਖੋ then ਜਿਹੜੇ elected officials they have a paper ਜਿਹੜਾ ਲਿਖਿਆ ਹੋਇਆ and they're just going to keep repeating ਜੋ paper ਤੇ ਲਿਖਿਆ ਹੋਇਆ ਉਹਨਾਂ ਤੇ ਇਨਕੁਆਇਰੀ ਤੇ ਬੈਠੇ ਹੋਏ ਜਿਹੜੇ ਹੋਰ MPs ਹੁੰਦੇ ਆ ਕਿਸੇ ਹੋਰ ਪਾਰਟੀ ਦੇ opposition ਦੇ ਹੁੰਦੇ ਉਹ ਵੀ ਸਵਾਲ ਪੁੱਛਦੇ ਆ then ਫਿਰ ਵੀ ਉਹੀ ਪੇਪਰ ਨੂੰ ਰੱਟਦੇ ਆ and ਇਸ ਚੀਜ਼ ਨੂੰ we can't I don't see how we can change that without voting them out of office right we would have to ask for better representatives ਸਾਨੂੰ ਮੰਗ ਇਹੀ ਹੋਣੀ ਚਾਹੀਦੀ ਹੈ ਸਾਡੀ ਕਿ ਸਾਨੂੰ better public representative ਚਾਹੀਦੇ ਜਿਹੜੇ ਸਾਡੇ ਸਵਾਲਾਂ ਦਾ ਜਵਾਬ ਦੇਣ ਨਾ ਕਿ ਇੱਕ ਰੱਟੇ ਹੋਏ ਜਵਾਬ ਨੂੰ ਦੁਹਰਾਈ ਜਾਣ ਜਿਵੇਂ ਤੁਸੀਂ ਜਵਾਬ ਦੀ ਗੱਲ ਕੀਤੀ ਹੈ ਕਈ ਵਾਰੀ ਇੱਦਾਂ ਹੁੰਦਾ ਕਿ ਜਿਵੇਂ ਹੁਣ ਮੀਡੀਆ ਨੂੰ ਬਹੁਤ ਸੀਮਿਤ ਕਰ ਦਿੱਤਾ ਗਿਆ ਵਾ ਖਾਸ ਤੌਰ ਤੇ ਐਥਨਿਕ ਮੀਡੀਆ ਜਿਹੜੀ ਆ ਹਰ ਕੋਈ ਘਰਾਂ ਵਿੱਚ ਬੈਠ ਕੇ ਟੀਵੀ ਨਹੀਂ ਦੇਖ ਸਕਦਾ ਜਾਂ ਫੇਸਬੁੱਕ ਦੇ ਜ਼ਰੀਏ ਜੇ ਕੋਈ ਕਿਸੇ ਤੱਕ ਇਨਫੋਰਮੇਸ਼ਨ ਪਹੁੰਚਦੀ ਆ ਤਾਂ ਉਸ ਮੀਨ ਨੂੰ ਵੀ ਬਹੁਤ ਲਿਮਿਟਡ ਕਰ ਦਿੱਤਾ ਗਿਆ ਕਿ ਤੁਸੀਂ ਜਿਹੜਾ ਫੇਸਬੁੱਕ ਦੇ ਉੱਤੇ ਜਾਂ ਮੈਟਾ ਉੱਤੇ ਕੰਟੈਂਟ ਨਹੀਂ ਦੇਖ ਸਕਦੇ ਹੈਗੇ ਸੋ ਲੋਕਾਂ ਵਿੱਚ ਅਵੇਅਰਨੈਸ ਕਿਸ ਤਰੀਕੇ ਨਾਲ ਕ੍ਰੀਏਟ ਹੋਵੇ ਕਿਉਂਕਿ ਅਵੇਅਰਨੈਸ ਦੇ ਹਰ ਜਿਹੜੇ ਆ ਸੋਰਸਿਸ ਹੈਗੇ ਉਹਦੇ ਉੱਤੇ ਤਾਂ ਗਵਰਨਮੈਂਟ ਆਪਣਾ ਜਿਹੜਾ ਆ ਹਥਿਆਰ ਚਲਾ ਰਹੀ ਹੈ That's very true ਇੰਟਰਨੈਟ ਤੇ again liberal ਸਰਕਾਰ ਤੇ ਸਾਡੀ ਸਰਕਾਰ ਤੇ ਬਹੁਤ ਆਰੋਪ ਹੈ ਕਿ they are trying to control the internet and trying to regulate it more than it needs to be podcast ਤੇ ਹੁਣ regulations ਹੈਗੀਆਂ ਆ Canadian YouTube channels ਤੇ so Canadian ਸਰਕਾਰ again is trying to get in the way
ਸਾਡਾ generally ਵਰਤਾਵ ਇੱਦਾਂ ਰਿਹਾ ਆ that we are a big government, right? So we care about media 'ਚ ਕੀ ਹੈਗਾ ਆ, ਅਸੀਂ Canadian media ਨੂੰ ਅੱਗੇ ਰੱਖਦੇ ਹਾਂ, Canadian television, Canadian culture ਨੂੰ in competition with the US, but ਇਹ ਜਦੋਂ ਸਰਕਾਰੀ involvement is getting to a point ਕਿ it's becoming an annoyance for the private companies, private companies ਹੁਣ ਇਹ ਸਰਕਾਰੀ interference ਮੰਨਦੀਆਂ ਤੇ ਉਹਨਾਂ ਨੇ ਫਿਰ ਆਪਣੇ services again public ਨੂੰ ਘਟਾਉਣੇ, ਜਿੱਦਾਂ ਹੁਣ Facebook ਮੈਟਾ ਨੇ ਆਪਣੀ ਨਿਊਜ਼ ਹਟਾਇਆ, ਮੇਬੀ ਸ਼ਾਇਦ ਗੂਗਲ ਵੀ ਆਪਣਾ ਨਿਊਜ਼ ਹਟਾ ਦੇਵੇ, ਲੋਕਾਂ ਨੇ ਫਿਰ again ਸਰਕਾਰ ਨੂੰ ਦੋਸ਼ੀ ਮੰਨਣਾ ਕਿਉਂਕਿ naturally they want their news, ਜਿੱਦਾਂ ਤੁਸੀਂ ਕਹਿ ਰਹੇ ਹੋ, ਤੇ ਅੱਜ ਕੱਲ if they're getting it from Facebook and Google, they're going to ask the government to step away from the situation. Now so far Google ਨੇ ਆਪਣੀ ਨਿਊਜ਼ ਨਹੀਂ ਹਟਾਈ ਹੈਗੀ ਹੈ, ਬਟ ਉਹਨਾਂ ਦਾ ਇਰਾਦਾ ਤਾਂ ਇਦਾਂ ਹੀ ਹੈਗਾ ਆ, ਸੋ ਜੇ ਇਹ ਕਦਮ ਉਹ ਚੁੱਕ ਲੈਣ then it will certainly put a lot of pressure on the government, ਉਹਨਾਂ ਨੂੰ ਫਿਰ ਆਪਣਾ ਰਵੱਈਆ ਚੇਂਜ ਕਰਨਾ ਪਊਗਾ and flip flop. It may make them look weaker, but ਇੱਦਾਂ ਦੇ ਫੈਸਲੇ maybe they shouldn't even take in the first place. ਫਰੋਡ ਤੇ ਫਰੋਡ ਲਗਾਤਾਰ ਹੋ ਰਿਹਾ, ਪਰ ਅੱਗੇ ਸਾਡਾ ਸਮਾਂ ਵੀ ਇਜਾਜ਼ਤ ਲੈਣ ਵੱਲ ਨੂੰ ਵੱਧ ਰਿਹਾ। ਇਹਨਾਂ ਮਾਮਲਿਆਂ ਦੇ ਵਿੱਚ ਵੀ ਤੁਸੀਂ ਖਾਸ ਤੌਰ ਤੇ ਸਾਡੀ ਕਮਿਊਨਿਟੀ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸਾਡੇ ਲੋਕ ਜਿਹੜੇ ਆ ਪੋਲੀਟੀਕਲ ਤੌਰ ਤੇ ਜਿਵੇਂ ਤੁਸੀਂ ਕਿਹਾ ਕਿ ਐਕਟਿਵ ਤਾਂ ਬਹੁਤ ਹੁੰਦੇ ਆ, ਪਰ ਬਹੁਤ ਜਿਹੜੇ ਅਜਿਹੇ ਮਾਮਲੇ ਹੈਗੇ ਜਿਹਦੇ ਵਿੱਚ ਤੁਹਾਡੇ ਰਾਈਟਸ ਦੇ ਉੱਤੇ ਜਾਂ ਤੁਹਾਡੀ ਮਨੀ ਦੇ ਉੱਤੇ ਡਾਕਾ ਪੈ ਰਿਹਾ ਵਾ, ਉਹਦੇ ਬਾਰੇ ਕਦੇ ਨਹੀਂ ਅੱਗੇ ਆ ਕੇ ਬੋਲਦੇ ਹੈਗੇ, ਸੋ ਕੀ ਕਹਿਣਾ ਚਾਹੋਗੇ? Well, मैं सिर्फ इतना कहना चाहूँगा कि we need to start focusing on all our federal level issues, municipal level issues and provincial issues beyond elections. ਸਾਡੇ culture 'ਚ maybe ਇਹੀ ਰਚਿਆ ਹੋਇਆ ਕਿ ਸਾਨੂੰ politics ਉਦੋਂ ਹੀ ਯਾਦ ਆਉਂਦੀ ਹੈ ਜਦੋਂ election ਆਉਂਦੇ ਆ, so we need to get away from that practice. We need to start focusing on our elections and our politics and not so much only on our elections, so that ਅਸੀਂ ਇੱਕ ਬਹੁਤ ਸੋਹਣਾ ਕੈਨੇਡਾ ਇੱਕ ਸਾਡਾ ਘਰ ਆਪਾਂ ਸਜਾਇਆ, we need to keep it beautiful and thriving, ਤਾਂ ਕਿ ਹਰ ਇੱਕ ਨਾਗਰਿਕ ਲਈ, ਹਰ ਇੱਕ ਕੈਨੇਡੀਅਨ ਲਈ ਇਹ ਇੱਕ fulfilling ਜ਼ਿੰਦਗੀ ਦੇ ਸਕਦਾ ਹੈ। ਸਮਾਂ ਇਜਾਜ਼ਤ ਲੈਣ ਦਾ ਹੋ ਰਿਹਾ, ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ, ਕਿਹੜੀਆਂ ਕਾਨੂੰਨ ਸੰਬੰਧੀ ਸੇਵਾਵਾਂ ਤੁਸੀਂ ਦਿੰਦੇ ਹੋ ਐਂਡ ਕਦੋਂ ਕਿਵੇਂ ਕਿੱਥੇ ਕੰਟੈਕਟ ਕਰ ਸਕਦੇ ਆ? Absolutely. So ਸਾਡਾ ਆਫਿਸ ਹੈਗਾ ਆ on Goreway and Queen, Brampton ਦੇ ਵਿੱਚ, it's on 27 Armthorpe Road. ਸਾਨੂੰ ਕੰਟੈਕਟ ਕੀਤਾ ਜਾ ਸਕਦਾ ਆ on our number, it is 905-858-6768, and thank you so much Tanji for having me here. ਥੈਂਕ ਯੂ ਸੋ ਮਚ ਸਾਡੇ ਪ੍ਰੋਗਰਾਮ 'ਚ ਆਉਣ ਲਈ ਤੇ ਜਾਣਕਾਰੀ ਸਾਂਝੀ ਕਰਨ ਲਈ। ਅਸੀਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਜ਼ਰੂਰ ਕਵਾਂਗੇ ਕਿ ਜਦੋਂ ਪੋਲੀਟੀਕਲ ਤੌਰ ਤੇ ਅਸੀਂ ਐਕਟਿਵ ਹੁੰਦੇ ਹਾਂ ਤਾਂ ਇਸ ਮੁਲਕ ਦੇ ਬਾਰੇ ਵਿੱਚ ਵੀ ਜ਼ਰੂਰ ਸੋਚੋ। ਅਸੀਂ ਸਿਰਫ ਪਿਛਲੀਆਂ ਨਿਊਜ਼ ਹੀ ਨਾ ਸੁਣੀਏ, ਆਪਣੇ ਇੱਥੇ ਅਧਿਕਾਰਾਂ ਨੂੰ ਸਮਝੋ, ਇਹ ਜਾਣੋ ਕਿ ਕਿਹੜਾ ਪ੍ਰੋਵਿੰਸ਼ੀਅਲ ਮੈਟਰ ਹੈ, ਕਿਹੜਾ ਸਾਡਾ ਮਿਊਨਿਸਪਲ ਮੈਟਰ ਹੈ ਤੇ ਕਿਹੜਾ ਸਾਡਾ ਫੈਡਰਲ ਲੈਵਲ ਦਾ ਮੈਟਰ ਹੈ। ਸੋ ਆਪਣੇ ਐਮਪੀਸ ਨੂੰ ਸਵਾਲ ਕਰਨਾ ਵੀ ਜਿਹੜਾ ਆ ਉਹ ਸ਼ੁਰੂ ਕਰੋ ਤੇ ਥੋੜਾ ਬਹੁਤ ਇੱਥੋਂ ਦੀ ਸਿਆਸਤ ਤੇ ਇੱਥੋਂ ਦੇ ਸਕੈਮਸ ਦੇ ਵਿੱਚ ਵੀ ਥੋੜੀ ਜਿਹੀ ਰੁਚੀ ਜ਼ਰੂਰ ਰੱਖੋ ਤੇ ਸਵਾਲ ਕਰਨੇ ਸ਼ੁਰੂ ਕਰੋ। ਇਸ ਦੇ ਨਾਲ ਹੀ ਫਿਲਹਾਲ ਦਿਓ ਇਜਾਜ਼ਤ। ਕਾਨੂੰਨ ਸੰਬੰਧੀ ਕਿਸੇ ਵੀ ਸੇਵਾਵਾਂ ਦੇ ਲਈ ਤੁਸੀਂ ਤੇਜਬੀਰ ਬਿੰਬ ਜੀ ਨੂੰ ਕੰਟੈਕਟ ਕਰ ਸਕਦੇ ਹੋ। ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।